ਪੰਜਾਬ ਦੇ ਲੋਕ ਗੀਤ ਅੱਜ ਦੇ ਪੜਿਹਾਰਾਂ ਵਾਸਤੇ ਮਜ਼ਮੂਨ ਹੈ। 11ਵੀਂ ਕਲਾਸ ਵਾਸਤੇ ਤੇ BA ਦੇ ਪੜਿਹਾਰਾਂ ਵਾਸਤੇ ਹੈ ਬਹੁਤ ਅਹਿਮ ਮਜ਼ਮੂਨ। ਲੋਕ ਗੀਤ ਜਿਵੇਂ ਕਿ ਉਨਵਾਨ ਤੋਂ ਹੀ ਜ਼ਾਹਿਰ ਹੈ ਕਿ ਇਹਦੇ ਵਿੱਚ ਆਵਾਮ ਦੀ ਗੱਲ ਹੋਏਗੀ, ਲੋਕਾਈ ਦੀ ਗੱਲ ਹੋਏਗੀ, ਪਬਲਿਕ ਦੀ ਗੱਲ ਹੋਏਗੀ, ਸਾਡੇ ਆਮ ਇੱਥੇ ਜਿਹੜੇ ਵਾਸੀ ਨੇ ਉਹਨਾਂ ਦੀ ਗੱਲ ਹੋਏਗੀ। ਲੋਕਾਈ ਦੇ ਜਜ਼ਬਿਆਂ, ਸਦਰਾਂ ਤੇ ਰਹਿਤਲ ਦੀ ਨਿਸ਼ਾਨੀ ਹੁੰਦੇ ਨੇ ਲੋਕ ਗੀਤ। ਇਹਦੇ ਵਿੱਚ ਜਿੱਥੇ ਵਸੇਬ ਤੇ ਰਹਿਤਲ ਦੀ ਗੱਲ ਹੁੰਦੀ ਏ, ਉਹਦੇ ਨਾਲ ਨਾਲ ਤਵਾਰੀਖ, ਸਮਾਜੀ ਹਾਲਤ ਤੇ ਸਕਾਫਤ ਦੀਆਂ ਝਲਕੀਆਂ ਵੀ ਹੁੰਦੀਆਂ ਨੇ। ਹੱਤਾ ਕਿ ਉਸ ਸਮਾਜ ਦੇ ਮਜ਼ਹਬ ਦੇ ਰੰਗ ਵੀ ਉਹਦੇ ਵਿੱਚ ਵੇਖੇ ਜਾ ਸਕਦੇ ਨੇ। ਇਹ ਲੋਕ ਗੀਤ ਕੌਣ ਲਿਖਦਾ ਹੈ? ਇਹ ਸਵਾਲ ਦਾ ਜਵਾਬ ਇਹ ਹੈ ਕਿ ਇਹ ਕਿਸੇ ਇੱਕ ਸ਼ਾਇਰ ਦੀ ਤਖਲੀਕ ਨਹੀਂ ਹੁੰਦੇ, ਕਿਸੇ ਦੀ ਸ਼ਾਇਰ ਦੀ ਤਖਲੀਕ ਨਹੀਂ ਹੁੰਦੀ। ਅੱਜ ਵੀ ਅਸੀਂ ਦੱਸ ਸਕਦੇ ਹਾਂ, ਨਹੀਂ ਦੱਸ ਸਕਦੇ ਕਿ ਮਾਇਆ ਕਿਹਨੇ ਲਿਖਿਆ, ਬਲਕਿ ਮਾਇਆ ਜਾਂ ਟੱਪਾ ਜਾਂ ਬੋਲੀਆਂ ਜਿਹੜੀ ਅੱਗੇ ਕਿ ਲੋਕ ਗੀਤ ਦੀਆਂ ਆਣੀਆਂ ਕਿਸਮਾਂ, ਉਹਦੇ ਵਿੱਚ ਕਹਿੰਦੇ ਨੇ ਕਿ ਇਹ ਕਿਸੇ ਨੇ ਨਹੀਂ ਲਿਖਿਆ, ਬਲਕਿ ਇਹ ਸਿਆਣਪ ਤੇ ਤਜਰਬੇ ਦੀਆਂ ਪੱਕੀਆਂ ਗੱਲਾਂ ਮੌਜੂਦ ਸਨ, ਜਿਹੜੀਆਂ ਰਵੱਈਏ, ਰੀਤਾਂ, ਰਸਮਾਂ ਤੋਂ ਵੱਖ ਮਤ ਦੀਆਂ ਗੱਲਾਂ ਵੀ ਮੌਜੂਦ ਸਨ, ਉਹਨਾਂ ਨੂੰ ਅਸੀਂ ਗੀਤ ਦੀ ਸ਼ਕਲ ਵਿੱਚ ਸਾਡੇ ਸਾਹਮਣੇ ਆ ਗਏ। ਪੰਜਾਬ ਦੀ ਤਵਾਰੀਖ ਸਦੀਆਂ ਪੁਰਾਣੀ ਹੈ ਅਤੇ ਇਸ ਦੇ ਲੋਕ ਗੀਤ ਵੀ ਦੁਨੀਆ ਦੀ ਅਦਬ ਦੀ ਤਵਾਰੀਖ ਵਿੱਚ ਸਭ ਤੋਂ ਪੁਰਾਣੇ ਨੇ, ਕਿਉਂ ਜੇ ਇਲਮ ਅਤੇ ਅਦਬ ਇਸ ਧਰਤੀ ਦਾ ਸਭ ਤੋਂ ਸੋਹਣਾ ਜਿਹੜਾ ਹੈ ਉਹ ਜ਼ੇਵਰ ਹੈ। ਪੰਜਾਬ ਦੇ ਵਾਸੀ ਖੇਤੀਬਾੜੀ ਨਾਲ ਜੁੜੇ ਹੋਏ ਸਨ, ਇਸ ਪਰੋਂ ਬਹੁਤਾ ਵੇਲਾ ਤ੍ਰਿੰਜਣਾ ਚੌਪਾਲਾਂ ਵਿੱਚ ਗੁਜ਼ਾਰਦੇ, ਜਿੱਥੇ ਉਹਨਾਂ ਕੋਲ ਚੰਗਾ ਅਤੇ ਚੌਖਾ ਵੇਲਾ ਵੀ ਹੁੰਦਾ ਸੀ। ਤ੍ਰਿੰਜਣਾ ਦੇ ਵਿੱਚ ਖਵਾਤੀਨ ਜਿਹੜੀਆਂ ਹੁੰਦੀਆਂ ਜਾਂ ਬੱਚੀਆਂ ਹੁੰਦੀਆਂ ਉਹ ਚਰਖਾ ਕੱਤਦੀਆਂ ਸਨ, ਅਤੇ ਚੌਪਾਲਾਂ ਦੇ ਵਿੱਚ ਗੱਭਰੂ ਜਿਹੜੇ ਨੇ ਉਹ ਬੈਠੇ ਸਨ, ਲੋਕ ਕਹਾਣੀਆਂ ਪੜ੍ਹਦੇ, ਲੋਕ ਕਿੱਸੇ ਪੜ੍ਹਦੇ, ਇਸ ਤੋਂ ਵੱਖ ਲੋਕ ਗੀਤ ਰਾਹੀਂ ਆਪਣੇ ਜਜ਼ਬਿਆਂ ਦਾ ਇਜ਼ਹਾਰ ਕਰਨਾ ਵੀ ਉਹ ਆਪਣਾ ਫਰਜ਼ ਸਮਝਦੇ। ਕੁਝ ਗੀਤ ਸਵਾਨੀਆਂ ਵਾਸਤੇ ਮਖਸੂਸ ਹੋ ਗਏ ਅਤੇ ਕੁਝ ਗੀਤ ਗੱਭਰੂਆਂ ਵਾਸਤੇ ਮਹਿਸੂਸ ਹੋ ਗਏ, ਇਸ ਲਈ ਉਹਨਾਂ ਦੇ ਬੋਲਾਂ ਵਿੱਚੋਂ ਵੀ ਸਾਨੂੰ ਸਭ ਕੁਝ ਨਜ਼ਰੀ ਆਉਂਦਾ ਹੈ। ਇਹਨਾਂ ਗੀਤਾਂ ਵਿੱਚ ਪੰਜਾਬ ਦੀ ਸੱਚੀ ਅਤੇ ਸਮੁੱਚੀ ਤਸਵੀਰ ਨਜ਼ਰ ਆਉਂਦੀ ਹੈ। ਪੰਜਾਬ ਦੇ ਕੁਝ ਲੋਕ ਗੀਤਾਂ ਦਾ ਵੇਰਵਾ ਇੰਝ ਹੈ, ਜਿਹਦੇ ਵਿੱਚ ਅਸੀਂ ਸਭ ਤੋਂ ਪਹਿਲੇ ਮਾਈਏ ਦੇ ਹਵਾਲੇ ਨਾਲ ਗੱਲ ਕਰਦੇ ਹਾਂ। ਮਾਈਆ, ਇਸ ਦਾ ਲਫਜ਼ੀ ਮਤਲਬ ਹੈ ਚੰਨ ਵਰਗਾ। ਮਾ ਅਰਬੀ 'ਚ ਚੰਨ ਨੂੰ ਆਖਦੇ ਨੇ, ਮਾਈਆ ਚੰਨ ਵਰਗਾ। ਸ਼ਾਇਰੀ ਦੀ ਇਸਤਲਾਹ ਵਿੱਚ ਡੇਢ ਮਿਸਰੇ ਵਿੱਚ ਕਿਸੇ ਜਜ਼ਬੇ, ਖਿਆਲ ਜਾਂ ਮਜ਼ਮੂਨ ਨੂੰ ਬਿਆਨ ਕੀਤਾ ਜਾਂਦਾ ਹੈ। ਪਹਿਲਾ ਮਿਸਰਾ ਬੇਮਾਨੀ ਹੁੰਦਾ ਹੈ, ਜਦਕਿ ਦੂਜੇ ਮਿਸਰੇ ਵਿੱਚ ਜਜ਼ਬਾ ਜਾਂ ਖਿਆਲ ਬਿਆਨ ਕੀਤਾ ਜਾਂਦਾ ਹੈ। ਕੁਝ ਸੂਝਵਾਨਾਂ ਦੇ ਨੇੜੇ ਗੁਜਰਾਤ ਦੇ ਮਸ਼ਹੂਰ ਆਸ਼ਕ ਅਤੇ ਮਾਸ਼ੂਕ ਮਾਈਆ ਅਤੇ ਬਾਲੋ ਦੇ ਨਾਲ ਇਸ ਨੂੰ ਮਨਸੂਬ ਕੀਤਾ ਜਾਂਦਾ ਹੈ। ਮਾਈਏ ਦੇ ਖਾਸ ਮੌਜੂ ਜਿਹੜੇ ਨੇ ਉਹਦੇ ਵਿੱਚ ਮਹਿਬੂਬ ਤੋਂ ਜੁਦਾਈ ਦਾ ਜਜ਼ਬਾ, ਹਿਜਰ ਅਤੇ ਵਿਛੋੜੇ ਦਾ ਜਜ਼ਬਾ ਉਹ ਮੌਜੂਦ ਹੈ। ਮਿਸਾਲਾਂ ਵੀ ਅਸੀਂ ਨਾਲ ਨਾਲ ਵੇਖਦੇ ਹਾਂ। ਇੱਕ ਫੁੱਲ ਗੁਲਾਬ ਦਾ ਨਹੀਂ, ਸੱਜਣਾ ਦਾ ਮੁੱਖ ਵੇਖਣਾ ਇਹ ਕੰਮ ਸਵਾਬ ਦਾ ਨਹੀਂ। ਫਿਰ ਇੱਕ ਬਹੁਤ ਹੀ ਮਸ਼ਹੂਰ ਮਾਈਆ ਜਿਹੜਾ ਲਗਭਗ ਹਰ ਪੰਜਾਬੀ ਨੂੰ ਯਾਦ ਹੋਣਾ ਹੈ, ਸੋਨੇ ਦਾ ਕਿਲ ਮਾਈਆ, ਲੋਕਾਂ ਦੀਆਂ ਰੌਣਕੀਆਂ ਸਾਡਾ ਰੋਂਦਾ ਹੈ ਦਿਲ ਮਾਈਆ। ਮਿੱਠੀ ਚਾਹ ਪਏ ਪੀਂਦੇ ਹੋ, ਇਹ ਗੱਲ ਦੱਸ ਸਜਣਾ ਕਿਨੂੰ ਵੇਖ ਕੇ ਜੀਂਦੇ ਹੋ। ਤੰਦੂਰੀ ਤਾਈ ਹੋਈ ਆ, ਖਸਮਾਂ ਨੂੰ ਖਾਣ ਰੋਟੀਆਂ, ਚਿੱਠੀ ਸਜਣਾ ਦੀ ਆਈ ਹੋਈ ਆ। ਗੱਡੀ ਆ ਗਈ ਸਟੇਸ਼ਨ 'ਤੇ, ਪਰਾਂ ਹਟਵੇ ਬਾਬੂ ਮੈਨੂੰ ਮਾਈਆ ਵੇਖਣ ਦੇ। ਮੱਝ ਕਿਲੇ ਨਾਲ ਬਹਿ ਗਈ ਏ, ਸਾਡੇ ਵੱਲੋਂ ਨਿਭ ਜਾਣੀ ਸੀ ਗੱਲ ਤੇਰੇ ਵੱਲੋਂ ਰਹਿ ਗਈ ਏ। ਇਸ ਤੋਂ ਵੱਖ ਮਜ਼ਬੀ ਰੰਗ ਦੇ ਮਾਈਏ ਵੀ ਨੇ, ਜਿਵੇਂ ਕਿ ਸੜਕੇ ਤੇ ਲਾਰੀ ਆ, ਅੱਗੇ ਨੇ ਰਸੂਲ ਅੱਲਾ, ਪਿੱਛੇ ਉਮਤ ਸਾਰੀ ਆ ਸੱਲੱਲਾ ਅਲੈਹੀ ਵਾਲੀ ਵਸੱਲਮ। ਪਤਨਾ ਤੇ ਆਏ ਬੇੜੀ, ਮਾਈਆ ਨਮਾਜ਼ ਪੜ੍ਹੇ ਖੌਰੇ ਮੰਗਦਾ ਦੁਆ ਕਿਹੜੀ। ਇਸ ਤਰ੍ਹਾਂ ਦੀਆਂ ਹੋਰ ਵੀ ਮਿਸਾਲਾਂ ਤੁਸੀਂ ਪੇਪਰ 'ਚ ਲਿਖ ਸਕਦੇ ਹੋ। ਮਾਈਆ ਤੋਂ ਬਾਅਦ ਅਗਲਾ ਲੋਕ ਗੀਤ ਆਉਂਦਾ ਹੈ ਕਿੱਕਲੀ। ਇਹ ਲੋਕ ਗੀਤ ਕੁੜੀਆਂ ਦੀ ਖੇਡ ਏ ਅਤੇ ਇਹ ਖੇਡ ਦੇ ਦੌਰਾਨ ਹੀ ਗਾਇਆ ਜਾਂਦਾ ਹੈ। ਦੋ ਕੁੜੀਆਂ ਆਪੋ ਸਾਹਮਣੇ ਖਲੋ ਕੇ ਹੱਥਾਂ ਦੀ ਕੈਂਚੀ ਬਣਾ ਕੇ, ਇਸ ਤਰ੍ਹਾਂ ਹੱਥਾਂ ਦੀ ਦੋ ਕੈਂਚੀ ਬਣਾ ਕੇ, ਦੂਜੀ ਕੁੜੀ ਵੀ ਹੱਥਾਂ ਦੀ ਕੈਂਚੀ ਬਣਾ ਕੇ, ਇੱਕ ਦੂਜੇ ਦੇ ਹੱਥ ਫੜ ਕੇ ਪੈਰਾਂ ਨੂੰ ਦੂਜੀ ਸਹੇਲੀ ਦੇ ਪੈਰਾਂ ਨਾਲ ਜੋੜ ਕੇ ਭੰਬੀਰੀ ਵਾਂਗ ਘੁੰਮਦੀਆਂ ਨੇ। ਇਸ ਨੂੰ ਕਿੱਕਲੀ ਆਖਿਆ ਜਾਂਦਾ ਹੈ। ਪਹਿਲਾਂ ਪਹਿਲ ਕੁੜੀਆਂ ਜਦੋਂ ਚਰਖੇ ਤੋਂ ਵਿਹਲੀਆਂ ਹੋ ਜਾਂਦੀਆਂ
ਤਾਂ ਕਿੱਕਲੀ ਪਾਉਂਦੀਆਂ, ਵਿਆਹ ਜਾਂ ਕਿਸੇ ਮੌਕੇ ਉੱਤੇ ਵੀ ਕਿੱਕਲੀ ਪਾਉਂਦੀਆਂ। ਜੋ ਗੀਤ ਖਾਸ ਤੌਰ ਗਾਇਆ ਜਾਂਦਾ ਸੀ ਉਸ ਨੂੰ ਕਿੱਕਲੀ ਕਹਿੰਦੇ ਸਨ, ਜਿਵੇਂ ਕਿ ਕਿੱਕਲੀ ਕਲੀਰ ਦੀ, ਪੱਗ ਮੇਰੇ ਵੀਰ ਦੀ, ਦੁਪੱਟਾ ਭਰਜਾਈ ਦਾ, ਫਿਟੇ ਮੁਜਵਾਈ ਦਾ, ਕਿੱਕਲੀ ਕਲੀਰ ਦੀ ਨੀ ਕਿੱਕਲੀ ਕਲੀਰ ਦੀ। ਜਾਂ ਫਿਰ ਰੂੜੀ ਤੇ ਪਤਾਸਾ, ਅੰਦਰ ਪੈਂਦੀ ਕਿੱਕਲੀ, ਬਾਹਰ ਪੈਂਦਾ ਹਾਸਾ। ਢੋਲਾ, ਢੋਲਾ ਦਾ ਲਫ਼ਜ਼ ਢੋਲ ਤੋਂ ਬਣਿਆ ਹੈ, ਜੋ ਪੰਜਾਬ ਦਾ ਪੁਰਾਣਾ ਲੋਕ ਸਾਜ਼ ਏ। ਇਸ ਤੋਂ ਹੀ ਲਫ਼ਜ਼ ਢੋਲਾ, ਢੋਲ ਸਿਪਾਹੀ ਤੇ ਢੋਲਨਹਾਰ ਦੇ ਲਫ਼ਜ਼ ਬਣਦੇ ਨੇ। ਇਹ ਲੋਕ ਗੀਤ ਇੱਕ ਨਸਲ ਤੋਂ ਦੂਜੀ ਨਸਲ ਤੀਕਰ ਅਪੜਦਾ ਆਇਆ ਹੈ। ਢੋਲ ਦੀ ਆਵਾਜ਼ ਵਿੱਚ ਇੱਕ ਜਾਦੂ ਏ, ਜੋ ਪੰਜਾਬੀਆਂ ਨੂੰ ਭੰਗੜਾ ਪਾਵਨ ਤੇ ਮਜਬੂਰ ਕਰ ਦਿੰਦਾ ਹੈ ਤੇ ਉਹ ਆਪਣੇ ਜਜ਼ਬਿਆਂ ਤੋਂ ਬੇਕਾਬੂ ਹੋ ਜਾਂਦਾ ਹੈ। ਢੋਲੇ ਵਿੱਚ ਹਕੀਕਤ ਤੇ ਮਜਾਜ਼ ਦੇ ਰੰਗ ਸ਼ਾਮਲ ਹੁੰਦੇ ਨੇ। ਇਸ ਤੋਂ ਵੱਖ ਰਜ਼ਮੀਆਂ ਦਾਸਤਾਨਾਂ ਵਿੱਚ ਬਹਾਦਰਾਂ ਦੇ ਕਾਰਨਾਮੇ ਵੀ ਬਿਆਨ ਕੀਤੇ ਜਾਂਦੇ ਨੇ। ਇਸ ਤੋਂ ਇਲਾਵਾ ਮਹਿਬੂਬ ਦੇ ਵਿਛੋੜੇ ਨੂੰ ਵੀ ਇਹਦੇ ਵਿੱਚ ਬਿਆਨ ਕੀਤਾ ਜਾਂਦਾ ਹੈ। ਮੈਂ ਇੱਥੇ ਤੇ ਢੋਲ ਕਸੂਰ ਵੇ, ਦਿਲ ਡਾਢਾ ਹੋਇਆ ਮਜਬੂਰ ਵੇ, ਮੁੜ ਕੇ ਆਓ ਨਾ ਜੀਵੇ ਢੋਲਾ। ਢੋਲ ਚੰਨਵੇ ਲੱਖਾਂ ਸਾ ਮੰਨੀਆਂ ਤੂੰ ਇੱਕ ਮਨ ਵੇ, ਜਾਂ ਫਿਰ ਮੈਂ ਇੱਥੇ ਤੇ ਮਾਹੀ ਥਲ ਵੇ, ਸਾਡੀ ਅੱਲਾ ਖੁਦਾ ਵਾਲੀ ਗੱਲ ਵੇ। ਇੱਕ ਅਗਲਾ ਗੀਤ ਥਾਲ, ਥਾਲ ਕੁੜੀਆਂ ਦੀ ਖੇਡ ਏ। ਇਹ ਖੇਡ ਟਾਕਿਆਂ ਦੇ ਬਣੇ ਗੇਂਦ ਨਾਲ ਖੇਡੀ ਜਾਂਦੀ ਹੈ, ਜਿਸ ਨੂੰ ਖਿੱਦੂ ਵੀ ਆਖਦੇ ਨੇ। ਇਸ ਗੀਤ ਵਿੱਚ ਰਿਸ਼ਤੇਦਾਰਾਂ ਦੇ ਹਾਲਾਤ ਦਾ ਜ਼ਿਕਰ ਹੁੰਦਾ ਹੈ, ਪਰ ਇਸ ਦੇ ਨਾਲ ਨਾਲ ਕੁੜੀਆਂ ਆਪਣਿਆਂ ਜਜ਼ਬਿਆਂ ਨੂੰ ਵੀ ਇਸ ਗੀਤ ਅੰਦਰ ਤਰਜਮਾਨ ਬਣਾ ਲੈਂਦੀਆਂ ਨੇ। ਇਸ ਗੀਤ ਦੇ ਅਖੀਰ ਵਿੱਚ ਆਲ ਮਾਲ ਪੂਰਾ ਹੋਇਆ ਥਾਲ ਆਉਂਦਾ ਹੈ। ਜਿਵੇਂ ਕਿ ਇੱਕ ਮਿਸਾਲ ਦੇਖਦੇ ਹਾਂ, ਵੀਰ ਆਇਆ ਨਾ ਕੇ, ਰੋਟੀ ਦਿੱਤੀ ਪਾ ਕੇ, ਖਾਣੀ ਤੇ ਖਾ ਨਹੀਂ ਤੇ ਨੌਕਰੀ ਤੇ ਜਾ। ਇਹਦੇ ਵਿੱਚ ਭੈਣ ਤੇ ਭਰਾਵਾਂ ਦਾ ਆਪਸੀ ਪਿਆਰ ਤੇ ਉਹਨਾਂ ਦੇ ਜਜ਼ਬੇ ਤੇ ਉਹਨਾਂ ਦੇ ਲਾਡ ਨੂੰ ਵੀ ਮੌਜੂ ਬਣਾਇਆ ਗਿਆ। ਇੱਕ ਮਜ਼ਹਬੀ ਰੰਗ ਵਿੱਚ ਰਚਿਆ ਥਾਲ ਦੇਖਦੇ ਹਾਂ, ਅੱਲਾ ਜੀ ਮੈਂ ਕੱਲੀ ਹਾਂ, ਸ਼ਹਿਰ ਮਦੀਨੇ ਚੱਲੀ ਆਂ, ਸ਼ਹਿਰ ਮਦੀਨਾ ਦੂਰ ਏ, ਜਾਣਾ ਵੀ ਜ਼ਰੂਰ ਏ, ਕੋਠੇ ਤੇ ਖਜੂਰ ਏ। ਜਾਂ ਫਿਰ ਛਈ ਛਾਂ ਖੱਖੜੀਆਂ ਖਰਬੂਜ਼ੇ ਖਾਂ, ਖਾਂਦੀ ਖਾਂਦੀ ਕਾਬਲ ਜਾਂ, ਕਾਬਲੋਂ ਆਂਦੀ ਗੋਰੀ ਗਾਂ ਗੁਲਾਬੀ ਵੱਛਾ, ਮਾਰੇ ਸਿੰਘ ਤੜਾਵੇ ਰੱਸਾ, ਮੁੰਡੇ ਖੇਲਣ ਗੁੱਲੀ ਡੰਡਾ, ਕੁੜੀਆਂ ਚਿੜੀਆਂ ਗਾਉਂਦੀਆਂ, ਮਰਦ ਕਰਦੇ ਲੇਖਾ ਪੱਤਾ, ਰੰਨਾ ਕਰ ਵਸਾਂਦੀਆਂ, ਆਲ ਮਾਲ ਪੂਰਾ ਹੋਇਆ ਥਾਲ। ਜਾਂ ਫਿਰ ਆਲ ਮਾਲ ਪੂਰਾ ਹੋਇਆ ਥਾਲ, ਥਾਲ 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 ਮੈਂ ਗਈ ਮਾਓ ਦੇ ਨਾਲ। ਪੋਠੋਹਾਰੀ ਲਹਿਜੇ ਵਿੱਚ ਮਾਓ, ਮਾਂ ਨੂੰ ਮਾਂ ਆਖਦੇ ਨੇ, ਮਾਓ ਆਖਦੇ ਨੇ। ਮੈਂ ਗਈ ਮਾਂ ਦੇ ਨਾਲ, ਮਾਓ ਪਕਾਈਆਂ ਰੋਟੀਆਂ, ਪਿਓ ਪਕਾਈ ਦਾਲ, ਮੈਂ ਖਾਧੀ ਮਜ਼ੇ ਨਾਲ। ਬੋਲੀ, ਇਹ ਲੋਕ ਗੀਤ ਵੀ ਪੰਜਾਬ ਦਾ ਬਹੁਤ ਪੁਰਾਣਾ ਗੀਤ ਹੈ। ਇੱਕ ਮਿਸਰੇ ਵਿੱਚ ਜਜ਼ਬੇ ਦਾ ਇਜ਼ਹਾਰ ਭਰਪੂਰ ਤਰੀਕੇ ਨਾਲ ਕਰ ਦਿੱਤਾ ਜਾਂਦਾ ਹੈ। ਇਹਦੇ ਵਿੱਚ ਜਜ਼ਬਾਤ ਨੂੰ ਬਹੁਤ ਜ਼ਿਆਦਾ ਅਹਿਮੀਅਤ ਦਿੱਤੀ ਜਾਂਦੀ ਹੈ। ਬਹੁਤ ਸਾਰੀਆਂ ਜਜ਼ਬਿਆਂ ਸਦਰਾਂ ਨੂੰ ਇੱਕੋ ਮਿਸਰੇ ਵਿੱਚ ਬਿਆਨ ਕਰਨਾ ਐਵੇਂ ਹੀ ਹੈ ਜਿਵੇਂ ਦਰਿਆ ਨੂੰ ਕੁਝੇ ਵਿੱਚ ਰੱਖ ਦੇਣਾ। ਇੱਕੋ ਹੀ ਖਿਆਲ ਨੂੰ ਇੰਤਹਾਈ ਮੁਖਤਸਰ ਅੰਦਾਜ਼ ਨਾਲ ਐਸੇ ਸ਼ੇਰੀ ਸਿਨ ਵਿੱਚ ਹੀ ਬਿਆਨ ਕੀਤਾ ਜਾ ਸਕਦਾ ਹੈ। ਜਿਵੇਂ ਕਿ ਲਿਖਦੇ ਨੇ ਬੋਲੀ ਜਿਹੜੀ ਉਹ, ਬੋਲੋ ਚਿੱਟੇ ਦੰਦ ਹੱਸਣੋਂ ਨਹੀਂ ਰਹਿੰਦੇ, ਲੋਕੀ ਭੈੜੇ ਸ਼ੱਕ ਕਰਦੇ। ਇਹ ਬੋਲੀ ਪੰਜਾਬ ਦੇ ਲੋਕ ਗੀਤਾਂ ਦੇ ਵਿੱਚ, ਗੋਰੀ ਗਲ ਤੇ ਤਿਤਲੀ ਬਹਿ ਗਈ, ਫੁੱਲ ਦਾ ਭੁਲੇਖਾ ਪੈ ਗਿਆ, ਮੇਰਾ ਵੀਰ ਪ੍ਰਾਹੁਣਾ ਆਇਆ ਤੇ ਹੱਟੀਆਂ ਤੇ ਖੰਡ ਮੁੱਕ ਗਈ, ਤੇ ਮੁੰਡੇ ਸਕੂਲੇ ਜਾਣਾ ਭੁੱਲ ਗਏ, ਨੀ ਕੁੜੀਏ ਕਿਤਾਬਾਂ ਵਾਲੀਏ। ਉਹਨੂੰ ਆਖਣ ਲੋਕ ਫਰਿਸ਼ਤਾ, ਉਹਨੂੰ ਆਖਣ ਲੋਕ ਫਰਿਸ਼ਤਾ, ਜਿਹਨੇ ਮੇਰੀ ਜਾਨ ਕੱਢ ਲਈ, ਤੇਰੀ ਯਾਦ ਦੇ ਪੇੜੇ ਕੀਤੇ ਤੇ ਤਵੇ ਉੱਤੇ ਰੀਝ ਸੜ ਗਈ, ਸਾਨੂੰ ਬੇਲੇ ਵਿੱਚ ਦਿਸਣ ਬੁਲਾਵਾਂ, ਨੀ ਯਾਰ ਛੱਡ ਜਾਣ ਵਾਲੀਏ। ਬੋਲੀ ਵਿੱਚ ਜਿੱਥੇ ਇਨਸਾਨੀ ਜਜ਼ਬਿਆਂ ਨੂੰ ਬਿਆਨ ਕੀਤਾ ਜਾਂਦਾ ਹੈ, ਉੱਥੇ ਉਹਦੇ ਵਿੱਚ ਮਜ਼ਹਬੀ ਰੰਗ, ਸਿਆਸੀ ਰੰਗ, ਮੁਆਸ਼ਰਤੀ ਰੰਗ ਦੇ ਝਲਕਾਰੇ ਵੀ ਵੇਖੇ ਜਾ ਸਕਦੇ ਨੇ। ਸਿਆਸੀ ਤੇ ਮੁਆਸ਼ਰਤੀ ਲਿਹਾਜ਼ ਨਾਲ ਬਿਆਨ ਕਰਦੇ ਜਜ਼ਬਿਆਂ ਨੂੰ ਵੀ ਬੋਲੀ ਰਾਹੀਂ ਬਿਆਨ ਕੀਤਾ ਜਾਂਦਾ ਹੈ। ਜਿਵੇਂ ਕਿ ਇੱਕ ਨਜ਼ੀਰ ਕੈਸਰ ਹੋਣਾ ਦੀ ਇੱਕ ਬੋਲੀ ਹੈ ਬੜੀ ਮਸ਼ਹੂਰ, ਅਸੀਂ ਬੀਜਿਆ ਸੀ ਵਨ ਦਾ ਬੀਟਾ, ਅਸੀਂ ਬੀਜਿਆ ਸੀ ਵਨ ਦਾ ਬੂਟਾ, ਵਿਹੜੇ 'ਚ ਬੰਦੂਕ ਉੱਗ ਪਈ। ਇਹ ਪੂਰਾ ਉਹ ਮਾਰਸ਼ੱਲਾ ਦਾ ਪੂਰਾ ਸਿਸਟਮ ਜਿਹੜਾ ਹੈ ਉਹਦੇ ਇਹਦੇ ਵਿੱਚ ਨਜ਼ਰ ਆ ਜਾਂਦਾ ਹੈ। ਇਸ ਤੋਂ ਵੱਖ ਕੁਝ ਮਿਸਾਲਾਂ ਵੇਖਦੇ ਹਾਂ,
ਉਹ ਯਾਰ ਨਮਾਜ਼ਾਂ ਵਰਗਾ ਅੱਠੇ ਪੈਰ ਰਵਾਂ ਪੜਦੀ, ਉਹਨੂੰ ਮਿਲ ਕੇ ਜਦੋਂ ਮੈਂ ਆਵਾਂ ਨੀ ਮੈਨੂੰ ਘੱਟ ਵੇਖਿਆ ਕਰੋ। ਇਹ ਦੋ ਬੋਲੀਆਂ ਰਾਏ ਨਾਸਰ ਹੋਣਾ ਦੀਆਂ ਬੜੀਆਂ ਮਸ਼ਹੂਰ ਬੋਲੀਆਂ ਨੇ, ਮੈਂ ਸੋਚਿਆ ਤੁਹਾਨੂੰ ਮਜ਼ਮੂਨ ਵਿੱਚ ਦੇ ਦਿਆਂ ਤਾਂ ਕਿ ਤੁਸੀਂ ਯਾਦ ਕਰ ਸਕੋ। ਡਾਕਟਰ ਅਜ਼ਹਰ ਹੋਣਾ ਦੀ ਖੁਰ ਬੋਲੀ, ਮੈਂ ਰਾਣੀ ਸਾਂ ਦੇਸ ਪੰਜਾਬ ਦੀ ਝੁੱਡੂਆਂ ਦੇ ਵੱਸ ਪੈ ਗਈ। ਇਹ ਪੰਜਾਬੀ ਜ਼ੁਬਾਨ ਦੇ ਬਾਰੇ ਹੈ ਕਿ ਲੋਕ ਪੰਜਾਬੀ ਜ਼ੁਬਾਨ ਜਿਹੜੀ ਹੈ ਉਹ ਛੱਡ ਜਾ ਰਹੇ ਨੇ, ਅਤੇ ਇਹ ਕਿਸੇ ਵੇਲੇ ਇਸ ਦੇਸ ਦੀ ਰਾਣੀ ਹੁੰਦੀ ਸੀ ਜਿਹੜੀ ਹੁਣ ਨੌਕਰਾਣੀ ਤੋਂ ਵੀ ਭੈੜੀ ਹਾਲਤ 'ਚ ਹੈ। ਸੱਸੇ ਵੀਰ ਨੂੰ ਮੰਦਾ ਨਾ ਬੋਲੀ ਤੇ ਮੇਰੀ ਭਾਵੇਂ ਜਿੰਦ ਕੱਢ ਲੈ, ਇਸ ਤਰ੍ਹਾਂ ਦੀ ਬੇਤਹਾਸ਼ਾ ਬੋਲੀਆਂ ਨੇ, ਪਰ ਅਸੀਂ ਮਜ਼ਮੂਨ ਦੇ ਹਵਾਲੇ ਨਾਲ ਥੋੜੀਆਂ ਰੱਖਣੀਆਂ ਨੇ ਤਾਂ ਕਿ ਅਗਲੀਆਂ ਲੋਕ ਗੀਤਾਂ ਨੂੰ ਵੀ ਟਾਈਮ ਦਿੱਤਾ ਜਾਏ। ਅਗਲਾ ਇੱਕ ਲੋਕ ਗੀਤ ਆਉਂਦਾ ਹੈ ਘੋੜੀਆਂ। ਇਹ ਲੋਕ ਗੀਤ ਵੀ ਵਿਆਹ ਸ਼ਾਦੀ ਦਾ ਗੀਤ ਹੈ, ਜਦੋਂ ਲਾੜੇ ਨੂੰ ਗਾਨਾ ਬੰਨਿਆ ਜਾਂਦਾ ਹੈ ਤੇ ਪਿੰਡ ਦੀਆਂ ਔਰਤਾਂ ਤੇ ਹੋਰ ਰਿਸ਼ਤੇਦਾਰ ਵਿਆਹ ਵਾਲੇ ਘਰ ਇਕੱਠੇ ਹੋ ਕੇ ਜੋ ਗੀਤ ਗਾਉਂਦੀਆਂ ਨੇ ਉਸ ਨੂੰ ਘੋੜੀਆਂ ਆਖਦੇ ਨੇ। ਭੈਣ ਫੜੇ ਤੇਰੀ ਵਾਗ ਵੀਰਾ ਚੜ ਘੋੜੀ 5 ਰੁਪਏ ਭੈਣ ਦਾ ਲਾਗ। ਇਹਨਾਂ ਗੀਤਾਂ ਵਿੱਚ ਨੇਕ ਸਦਰਾਂ ਤੇ ਚਾਅ ਹੁੰਦੇ ਨੇ ਜੋ ਭਰਪੂਰ ਜਜ਼ਬਿਆਂ ਦੀ ਤਰਜਮਾਨੀ ਵੀ ਕਰਦੇ ਨੇ। ਲੋਰੀ ਦੁਨੀਆ ਦਾ ਸਭ ਤੋਂ ਪੁਰਾਣਾ ਜਿਹੜਾ ਗੀਤ ਹੈ ਉਹ ਲੋਰੀ ਹੈ। ਮਾਂ ਆਪਣੇ ਬੱਚੇ ਨੂੰ ਸਮਾਉਂਦਿਆਂ ਹੋਇਆਂ ਜੋ ਗੀਤ ਗੁਣਗੁਣਾਉਂਦੀ ਹੈ ਉਹਦੇ ਵਿੱਚ ਮੁਹੱਬਤ ਤੇ ਜਜ਼ਬਿਆਂ ਦਾ ਮਿਲਾਪ ਬਣ ਕੇ ਲੋਰੀ ਦੇ ਮਿਸਰੇ ਬਣ ਜਾਂਦੇ ਨੇ। ਇਹਦੇ ਵਿੱਚ ਲੋਰੀ ਦੇਣ ਵਾਲੇ ਆਪਣੇ ਬਾਲ ਬਾਰੇ ਖਾਬ ਵੇਖਦੀ ਹੈ ਤੇ ਉਸ ਨੂੰ ਦੁਆਵਾਂ ਦਿੰਦੀ ਥਾਪੜਦੀ ਹੋਈ ਉਸ ਨੂੰ ਨੀਂਦਰ ਦੇ ਮਹਿਲ ਵਿੱਚ ਲੈ ਜਾਂਦੀ ਹੈ। ਅੱਲੜ ਬੱਲੜ ਬਾਵੇ ਦਾ ਬਾਵਾ ਕਣਕ ਲਿਆਵੇਗਾ, ਬਾਵੀ ਬਹਿ ਕੇ ਛੱਟੇਗੀ, ਮਾਂ ਪੂਣੀਆਂ ਵੱਟੇਗੀ, ਬਾਵੀ ਮਨ ਪਕਾਵੇਗੀ, ਬਾਵਾ ਬੈਠਾ ਖਾਵੇਗਾ, ਕਾਕਾ ਖਿੜ ਖਿੜ ਹੱਸੇਗਾ। ਲੋਰੀ ਦਾ ਇੱਕ ਹੋਰ ਅੰਗ ਰੰਗ ਵੇਖੋ, ਅੱਲਾ ਵਾਲੀ ਤੂੰ ਦਿੱਤਾਈ ਤੇ ਪਾਲੀ ਤੂੰ, ਜੰਗਲ ਸੁੱਤੇ ਪਹਾੜ ਸੁੱਤੇ ਸੁੱਤੇ ਸਭ ਦਰਿਆ, ਅਜੇ ਜਾਗਦਾ ਸਾਡਾ ਕਾਕਾ ਨੀ ਨੀਂਦੇ ਛੇਤੀ ਆ। ਜਾਂ ਫਿਰ ਇੱਕ ਹੋਰ ਬੋਲੀ, ਇੱਕ ਹੋਰ ਲੋਰੀ ਵੇਖਨੇ ਆ, ਅੱਲਾ ਵਾਲੀ ਕੁੱਲ ਦਾ ਦਾਣਾ ਫੱਕਾ ਮੁੱਲ ਦਾ, ਕਾਲ ਨਹੀਂ ਭੁੱਲਦਾ, ਕਾਲ ਕਹਿਤ ਵਾਲਾ ਵੇਲਾ, ਗਰੀਬਾਂ ਦੇ ਵਾਸਤੇ ਦੁਪਹਿਰੀ ਕੰਡਾ ਖੁੱਲਦਾ। ਜਾਂ ਫਿਰ ਕਣਕ ਦੀ ਰੋਟੀ ਪਕਾਵੇ ਹੀਰ ਗੋਰੀ, ਖਾਏ ਕਾਕਾ ਪਰੀਆਂ ਤੋਂ ਚੋਰੀ। ਇਸ ਤੋਂ ਅੱਗੇ ਜਿਹੜਾ ਲੋਕ ਗੀਤ ਹੈ ਜੁਗਨੀ, ਪੰਜਾਬ ਦਾ ਇੱਕ ਹੋਰ ਜ਼ਿਕਰਯੋਗ ਲੋਕ ਗੀਤ ਜੁਗਨੀ ਵੀ ਹੈ। ਜੁਗਨੀ ਲੋਕ ਗੀਤ ਵਿੱਚ ਇੱਕ ਕਿਰਦਾਰ ਪੇਸ਼ ਕੀਤਾ ਜਾਂਦਾ ਹੈ ਜੋ ਵੱਖ ਵੱਖ ਥਾਵਾਂ ਤੇ ਜਾ ਕੇ ਸਮਾਜ ਦੇ ਕਈ ਰੂਪ ਵਿਖਾਉਂਦਾ ਹੈ, ਪਰ ਇਹਦੇ ਨਾਲ ਜੁਗਨੀ ਵਿੱਚ ਪਿਆਰ ਮੁਹੱਬਤ ਇਸ਼ਕ ਦੇ ਜਜ਼ਬੇ ਨੂੰ ਵੀ ਬਿਆਨ ਕੀਤਾ ਜਾਂਦਾ ਹੈ। ਜਿਵੇਂ ਕਿ ਜੁਗਨੀ ਜਾ ਵੜੀ ਮੁਲਤਾਨ, ਉੱਥੇ ਵੱਡੇ ਵੱਡੇ ਭਲਵਾਨ ਖਾਂਦੇ ਗਿਰੀਆਂ ਤੇ ਬਦਾਮ, ਮਾਰਨ ਮੁੱਕਾ ਕੱਢਣ ਜਾਨ, ਵੀਰ ਮੇਰਿਆ ਜੁਗਣੀ ਕਹਿੰਦੀ ਆ ਜਿਹੜਾ ਨਾਮ ਅਲੀ ਦਾ ਲੈਂਦੀ ਆ। ਟੱਪੇ ਪੰਜਾਬ ਦੀ ਪਛਾਣ ਮਜਲਸਾਂ ਤੇ ਮਹਿਫਲਾਂ ਵੀ ਨੇ, ਜਦੋਂ ਚਾਰ ਜੀ ਜੁੜ ਕੇ ਬੈਠਦੇ ਨੇ ਸਮਾਂ ਬੰਨ ਲੈਂਦੇ ਨੇ, ਖੁਸ਼ੀ ਦੇ ਮੌਕੇ ਤੇ ਟੱਪੇ ਖਾਸ ਤੌਰ ਤੇ ਗਾਏ ਜਾਂਦੇ ਨੇ। ਇਹਦੇ ਵਾਸਤੇ ਕੋਈ ਮੌਜੂ ਇਸ ਵਾਸਤੇ ਅਲੱਗ ਨਹੀਂ ਕੀਤਾ ਗਿਆ, ਇਸ ਲਈ ਇਹਨੂੰ ਮਰਦ ਤੇ ਔਰਤ ਕੋਈ ਵੀ ਬਿਆਨ ਕਰ ਸਕਦਾ ਹੈ, ਕਿਉਂ ਜੇ ਇਹਦੇ ਵਿੱਚ ਮੌਜੂ ਦੀ ਖੁੱਲ੍ਹ ਲੇ ਤੇ ਉਹ ਮਜਲਸੀ ਰੰਗ ਨੂੰ ਖਾਸ ਕਰਕੇ ਬਿਆਨਣ ਲਈ ਵਰਤਿਆ ਜਾਂਦਾ ਹੈ। ਜਿਵੇਂ ਕਿ ਬਾਰੀ ਬਰਸੀ ਖਟਣ ਗਿਆ ਤੇ ਖਟ ਕੇ ਲਿਆਂਦੇ ਪਤਾਸੇ, ਰੂਪ ਜਵਾਨੀ ਵਾਲਾ ਜਿਹੜਾ ਹਰ ਥਾਂ ਲਾਵੇ, ਜਿਹੜੀ ਰੂਪ ਜਵਾਨੀ ਨੇ ਅੱਗ ਲਾਈ ਹਰ ਪਾਸੇ, ਬਾਰੀ ਬਰਸੀ ਖਟਣ ਗਿਆ ਤੇ ਖਟ ਕੇ ਲਿਆਂਦੇ ਪਤਾਸੇ, ਰੂਪ ਜਵਾਨੀ ਨੇ ਅੱਗ ਲਾਈ ਹਰ ਪਾਸੇ। ਛੱਲਾ ਇੱਕ ਅਜਿਹਾ ਜ਼ੇਵਰ ਏ ਜੋ ਮਰਦ ਜਾਂ ਸਵਾਣੀਆਂ ਦੇ ਹੱਥ ਦੀ ਉਂਗਲ ਜਾਂ ਚੀਚੀ ਵਿੱਚ ਪਾਇਆ ਜਾਂਦਾ ਹੈ। ਇਸ ਨੂੰ ਮਹਿਬੂਬ ਵੱਲੋਂ ਮਿਲੀ ਇੱਕ ਨਿਸ਼ਾਨੀ ਵੀ ਸਮਝਿਆ ਜਾਂਦਾ ਹੈ ਤੇ ਪੰਜਾਬ ਦੇ ਲੋਕ ਗੀਤਾਂ ਵਿੱਚ ਇਸ ਦਾ ਬਹੁਤ ਜ਼ਿਕਰ ਮਿਲਦਾ ਹੈ। ਇਸ ਲਈ ਅਜਿਹਾ ਲੋਕ ਗੀਤ ਜਿਹਦੇ ਵਿੱਚ ਛੱਲੇ ਦਾ ਜ਼ਿਕਰ ਇਸ਼ਕ ਤੇ ਪ੍ਰੇਮ ਦੇ ਜਜ਼ਬੇ ਨੂੰ ਪੂਰੀ ਡੂੰਘਿਆਈ ਨਾਲ ਬਿਆਨ ਕਰਦਾ ਹੋਵੇ ਉਸ ਨੂੰ ਛੱਲਾ ਆਖਦੇ ਨੇ, ਪਰ ਇਹਦੇ ਨਾਲ ਨਾਲ ਇਹਦੇ ਵਿੱਚ ਹੋਰ ਮੌਜੂ ਵੀ ਸਮੋਏ ਜਾ ਸਕਦੇ ਨੇ। ਛੱਲਾ ਨੂੰ ਨੂੰ ਥੇਵੇ ਪੁੱਤਰ ਮਿੱਠੇ ਮੇਵੇ, ਅੱਲਾ ਸਭ ਨੂੰ ਦੇਵੇ, ਇਹਦੇ ਵਿੱਚ ਦੁਆ ਵੀ ਏ, ਲੋਰੀ ਦਾ ਰੰਗ ਵੀ ਏ। ਗਿੱਧਾ ਇਹ ਲੋਕ ਗੀਤ ਕੁੜੀਆਂ ਲਈ ਮਖਸੂਸ ਏ, ਕੁੜੀਆਂ ਇੱਕ ਗੋਲ ਦਾਇਰਾ ਬਣਾ ਕੇ ਤਾੜੀਆਂ ਵਜਾਉਂਦੀਆਂ ਨੇ,
ਇਸ ਦਾਇਰੇ ਵਿੱਚੋਂ ਦੋ ਕੁੜੀਆਂ ਨਿਕਲ ਕੇ ਗਿੱਧੇ ਦੇ ਬੋਲ ਗਾਉਂਦੀਆਂ ਨੇ। ਗਿੱਧੇ ਦੀ ਖਾਸ ਗੱਲ ਹੈ ਕਿ ਅਖੀਰਲੇ ਬੋਲ ਨੂੰ ਵਾਰ-ਵਾਰ ਦੁਹਰਾ ਕੇ ਤਾੜੀਆਂ ਦੀ ਗੂੰਜ ਹੋਰ ਤੇਜ਼ ਕਰਕੇ ਸਮਾਂ ਬੰਨਿਆ ਜਾਂਦਾ ਹੈ। ਇਸ ਤਰ੍ਹਾਂ ਜਜ਼ਬਿਆਂ ਨੂੰ ਖੁੱਲ੍ਹ ਕੇ ਬਿਆਨ ਕੀਤਾ ਜਾਂਦਾ ਹੈ। ਸੱਸ ਮੇਰੀ ਨੇ ਸਿਰ ਕਰਾਇਆ ਤੇ ਉੱਤੇ ਪੈ ਗਈ ਰੇਤ, ਹੁਣ ਕਿਉਂ ਰੋਨੀਏ ਸ਼ੀਸ਼ਾ ਫੜ ਕੇ ਵੇਖ, ਹੁਣ ਕਿਉਂ ਰੋਨੀਏ ਸ਼ੀਸ਼ਾ ਫੜ ਕੇ ਵੇਖ। ਅਖੀਰ ਤੇ ਸਾਰੇ ਤੁਸੀਂ ਬੋਲੀਆਂ ਲਿਖ ਕੇ ਇਸ ਤੋਂ ਵੱਧ ਵੀ ਤੁਸੀਂ ਲਿਖ ਸਕਦੇ ਹੋ, ਪਰ ਤੁਹਾਡੇ ਕੋਲ ਸਿਰਫ 45 ਮਿੰਟ ਹੁੰਦੇ ਨੇ ਜਿਹਦੇ ਵਿੱਚ ਤੁਸੀਂ ਆਪਣਾ ਮਜ਼ਮੂਨ ਬਿਆਨ ਕਰਨਾ ਹੈ। ਕੋਸ਼ਿਸ਼ ਕਰੋ 3 ਤੋਂ 5 ਸਫ਼ਿਆਂ ਤੱਕ ਇਹ ਮਜ਼ਮੂਨ ਖਿਲਰੇ। ਮਿਸਾਲਾਂ ਜ਼ਰੂਰ ਦੇਣੀਆਂ, ਅਗਰ ਤੁਸੀਂ ਮਾਈਏ ਦੀ ਸਾਰੀ ਤਾਰੀਫ ਲਿਖਤੀ, ਮਿਸਾਲ ਨਹੀਂ ਦਿੱਤੀ, ਕੋਈ ਮਾਈਏ 3-4 ਨਹੀਂ ਲਿਖੇ ਤੇ ਤੁਹਾਨੂੰ ਨੰਬਰ ਨਹੀਂ ਮਿਲਣਗੇ। ਇਸ ਲਈ ਇਹ ਸਾਰੀਆਂ ਜਿਹੜੀਆਂ ਮਿਸਾਲਾਂ ਨੇ ਉਹ ਜ਼ਰੂਰ ਦਿਓ ਤੇ ਅਖੀਰ ਉੱਤੇ ਜਿਹੜੀ ਮੁੱਖ ਦੀ ਗੱਲ, ਇੱਕ ਪੈਰਾਗ੍ਰਾਫ ਔਰ ਪੂਰੇ ਮਜ਼ਮੂਨ ਦਾ ਨਿਚੋੜ ਲਿਖੋ ਕਿ ਪੰਜਾਬ ਦੀ ਜਿਹੜੀ ਤਾਰੀਖ ਹੈ ਉਹ ਲੋਕ ਗੀਤਾਂ ਤੋਂ ਬਗੈਰ ਮੁਕੰਮਲ ਨਹੀਂ ਹੁੰਦੀ। ਪੰਜਾਬ ਦਾ ਜਿਹੜਾ ਕਲਚਰ ਹੈ, ਪੰਜਾਬ ਦੀ ਜਿਹੜੀ ਰਵਾਇਤ ਹੈ, ਪੰਜਾਬ ਦੀ ਜਿਹੜੀ ਰਹਿਤਲ ਹੈ, ਉਹਦੇ ਨਾਲ ਲੋਕ ਗੀਤ ਜੁੜੇ ਹੋਏ ਨੇ। ਸਾਡੇ ਕੋਲ ਇਨਸਾਨ ਦੇ ਪੈਦਾ ਹੋਣ ਤੋਂ ਲੈ ਕੇ ਮਰਨ ਤੱਕ ਦੇ ਵਿੱਚ ਸਾਰੇ ਅਮਲ ਦੇ, ਈਵਨ ਕਿ ਮੌਤ ਦੇ ਹਵਾਲੇ ਨਾਲ ਵਹਿਣ ਜਿਹੜੇ ਨੇ, ਜਵਾਨੀ ਦੇ ਹਵਾਲੇ ਨਾਲ, ਸ਼ਾਦੀ ਵਿਆਹ ਦੇ ਹਵਾਲੇ ਨਾਲ, ਫਿਰ ਕਿਸੇ ਦੇ ਮਰਗ ਤੇ, ਕਿਸੇ ਦੀ ਖੁਸ਼ੀ ਤੇ, ਕਿਸੇ ਦੇ ਘਰ ਬੱਚਾ ਜੰਮਣ ਤੇ, ਹਰ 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 ਮੌਕੇ ਦੇ ਉੱਤੇ ਕੋਈ ਨਾ ਕੋਈ ਲੋਕ ਗੀਤ ਮੌਜੂਦ ਹੈ ਜੋ ਕਿ ਇਸ ਚੀਜ਼ ਦਾ ਸਬੂਤ ਹੈ ਕਿ ਇਹ ਧਰਤੀ ਹਰ ਲਿਹਾਜ਼ ਨਾਲ ਇੱਕ ਜ਼ਰਖੇਜ਼ ਧਰਤੀ ਹੈ। ਤੇ ਐਸੀ ਅੱਜ ਦਾ ਮਜ਼ਮੂਨ, ਆਸ ਕਰਨਾ ਵਾ ਕਿ ਤੁਹਾਨੂੰ ਚੰਗਾ ਲੱਗਿਆ ਹੋਵੇ।